बिस्मिल्लाहिर्रहमानिर्रहीम। प्यारे दोस्तों, साथियों और बुजुर्गों, अस्सलामुअलैकुम वरहमतुल्लाहि वबरकातुहू। प्यारे दोस्तों, उम्मीद करता हूँ आप सब खैरियत से होंगे। अल्लाह रब्बुल इज्जत आप सबको अपनी इज्जत मान में रखे, जहाँ भी रहें खुश रहें। आज हम फिर से एक बड़े नामवर और लाहौर के नॉमिनेटेड प्लेयर के पास हम मौजूद हैं। काफ़ी दिनों से इनसे गुफ्तगुशनी चल रही थी, बल्कि समझ लें कि कुछ महीनों से चल रही थी, तो ये अपनी मसरूफियात की वजह से टाइम ना दे सके। तो हमारा जो आज का टाइम तय था, 2008 के लाहौर चैम्पियन हैं और लाहौर में इन्होंने लाहौर के शो को देखते हुए इन्होंने खुद से टूर्नामेंट ऑर्गेनाइज करने की एक हिम्मत की और उन छतों को भी सामने लेकर आए जो कि दूसरे टूर्नामेंट्स में बहुत नीचे दब चुकी थी या फिर उनका नाम नहीं था। तो इनकी लाहौर के शौक को प्रमोट करने के लिए बहुत सी एफर्ट्स हैं। साथ में हमारे एक नौजवान खिलाड़ी, वो भी मौजूद हैं माशाल्लाह, दिलेर खिलाड़ी हैं और अपने भाई के साथ, उस्ताद मोहतरम के साथ शाना बशाना काम करते हैं। हमारी आज की जो शख्सियत हैं वो उस्ताद हाजी गुजर साहब हैं। जैसा कि मैंने पहले आपको बताया कि 2008 में लाहौर चैम्पियन बने, तो लेकिन इनकी स्पेशलिटी ये नहीं है। इनकी स्पेशलिटी ये है कि ये इन्होंने लाहौर में जो टूर्नामेंट्स को स्टार्ट किया और एक साफ और शफाफ जो इन्होंने टूर्नामेंट स्टार्ट किए, उसकी तारीफ़ अपने तो अपने प्राय लोग भी करते हैं, महाफिल भी करते हैं, और इनकी जो ऑनर है उस सिलसिले में इनकी जो ऑनर है वो मानी जाती है। और फिर बर वक्त जो है वो इनामात का सिलसिला भी है कि इनामात जो है वो बर वक्त देते हैं। तो प्यारे दोस्तों, हाजी गुजर साहब से बात करते हैं, इंशाल्लाह ताला उम्मीद करते हैं कि बहुत सारी ऐसी चीज़ें हमारी गुफ्तगू में हाजी साहब और उस्ताद मलक गुलाम रवान साहब, वो भी हमारे साथ मौजूद हैं, तो वो बहुत सारी बातें ऐसी सामने आएंगी, इंशाल्लाह ताला आप इंजॉय करेंगे। तो ओवर टू। अस्सलामु अलैकुम भाई साहब। जी वालेकुम सलाम। कैसे हैं, हरियत से हैं? जी अल्हम्दुलिल्लाह जी, खैरियत से। अच्छा भाई साहब, थोड़ा सा जो स्नैरियो है दोस्तों को बताना चाहेंगे कि 2008 में आप चैम्पियन हुए, 16 साल हो गए, ठीक है। 2008 में मुझे याद है आपकी एक जर्दक ही मादा भी उड़ी, बड़ी वो चैम्पियन मादा बल्कि हुई, बड़ी अच्छी प्रवाज है। अच्छा, उस वक्त पाबंदी नहीं थी जर्दकों पे? नहीं, उस टाइम कोई पाबंदी नहीं थी इतनी खास, एक मादी हमारे पास जर्दक ही उड़ी थी। अच्छा, लेकिन उसके बाद 9 में फिर नहीं उड़ाई हमने दोबारा। 9 में नहीं उड़ाई? कोई एतराज़ हुआ था उस पर? हाँ जी, एतराज़ हुआ था, लेकिन एतराज़ तब हुआ था जब टूर्नामेंट खत्म हो गए। अच्छा, पाँचवीं बाजी में जाके। अच्छा, तो पाँचवीं बाजी हमने आखिरी उड़ाई थी उस दिन, सबसे हमने बाजी जीतनी थी, तो फिर उसके बाद हमने उड़ाई नहीं मादी। भाई साहब, ये नहीं लगता कि लाहौर में एक जर्दकों का बड़ा नाम रहा? गुलाम हुसैन जर्दखे वाले उनके भी थे और भी, और मैंने खुद भी देखे हैं कि ये जर्दखे जो हैं ये हर कलर में मौजूद थे, ये मतलब कल सिरे जालदार भी जर्दखे थे। हाँ,
तो ये नहीं लगता कि हमने इस पाबंदी के रोने धोने में अपने बहुत अच्छे कबूतर ज़ाया कर लिए? बिल्कुल, दो हमारी कबूतरी थी 2008 में, हाँ जी, उड़ाई, उसके बाद ही पाबंदी लगी है दर्दकों में, उससे पहले कोई पाबंदी नहीं थी, दर्दकें उठते थे, फिर लोगों ने भी उनसे नज़र अपनी हटा ली, ध्यान हटा लिया कबूतरों से, दर्दकों से, तो दर्दकें फिर बेचारे खत्म ही हो गए आजकल। डैडी गोल्डनों में पड़ गए सब लोग, तो दुकानदारियाँ लगाई थी उन्होंने डैडी गोल्डनों की, उनकी कोशिश थी कि दर्दकें बिल्कुल ही खत्म हो जाए, और आज हो ही गए हैं वो, अब किसी किसी के पास है, अब तो मेरे ख्याल में बिल्कुल ही खत्म करने नहीं है। वैसे मुझे ये याद है कि मेरा ख्याल है आपसी जब चेयरमैन साहब का वो कट हुआ था, उसके बाद उन्होंने वो शाया किया था पोस्ट के जो बंद हो गए दर्दखा उड़े, उस पर कोई पाबंदी नहीं है। नहीं, वो कलसरे को तुम्बे किसी और कलर में उड़ सकते थे, आज तक नहीं उड़ रहे हैं वो, सफेद दर्दखे में पाबंदी है, सफेद में कोया, सफेद दर्दखा, इसकी आर्ट में करप्शन भी बड़ी शुरू हो गई, बड़ी हो गई, अभी बड़ी हो रही है, अभी भी बड़ी हो गई, बड़ी बड़ी छतों वाले, मैं तो कहता हूँ मुकम्मल ही बंद हो जाए दर्दखे, कि जो थोड़ी बहुत करप्शन हो रही है ना ये भी खत्म हो जाए, लोगों ने क्रास डाल ली है बीच में नीवी वाले, तो फिर वो एलिगेशन चलते रहते हैं, आए दिन फैसले, आए दिन फैसले, बेहतर तो यही है चंद बंदों के पास कबूतर हैं, अगर लाहौर में 100 छत उड़ती है ना तो शायद ही मेरे ख्याल में 2 या 3 छतें होंगी जिनके पास दर्दखे हो गए, वरना कोई नहीं डालता, काफी ज्यादा ब्रीडिंग का शौक रहा, बहुत शौक है जी, उसके बाद माशाल्लाह गोल्डन जोड़े मैंने देखे 250 गोल्डन जोड़ा, माशाल्लाह माशाल्लाह, डैडी भी काफी अच्छा बनाया है, तो ये तो एक फरागत का एक अपने आप को मसरूफ करने का एक मतलब जरिया है, तो उसके अलावा दिमाग को फ्रेश करने के लिए एक, हाँ जी, मतलब खिलाड़ी के लिए उसकी खेल ही होती है, हाँ ना, तो अगर एक बंदा मतलब उसी में चीट कर रहा है, फॉल प्ले कर रहा है, वो अपने हाई फ्लायर कबूतरों में लो फ्लायर कबूतरों का क्रॉस करके उड़ा रहा है, तो किस तरह उसका ज़मीर इजाज़त दे रहा है कि वो मतलब वो तो फिर अपने घर में एक किस्म का हारा हुआ है, अपने अंदर ही हारा हुआ है। सब ने मिलकर ये कानून बनाया था जी कि कोई भी कबूतर अगर नीवी वाला डालता ना, मुनसब जाके मालिक साहब को कहता कि हलफ दे, अगर तूने कबूतर नीवी वाला नहीं डाले हुए जी, अगर वो हलफ दे दे तो फिर वो जाने और उसका अल्लाह जाने, ये कानून अपने पास किया और सब ने मिल के पेपर से भी लिख के थले लिखे आए हलफ दा बयाने हल्फी उत्ते लिख के दिता पेपर से भी, जिहड़े सिट कप छाया कर रहे ना उन्होंने जो पेपर आ रहे उत्ते बयाने हल्फी लिख के दिता प्रॉपर, अच्छा, कि तुसी कबूतर उच्ची वाले डा रहे जी, अच्छा, उत्ते बयाने हल्फी थले लिखा, तुसी गौर करो कि पढ़ना सी ना, लेकिन मतलब सब तुसी इस चीज़ ना मुतमईन हो कि बंदे हलफ दे के भी वो मतलब चीट नहीं करनगे धोखा नहीं जी, असीं मुतमईन नहीं है, बहुत ज़्यादा करते हैं, असीं कह नहीं सकते क्योंकि साढ़े ही भैन भरा ने कबूतर भा देने, साढ़े दोस्त ने साढ़े भरा ने ना, तो असीं कह नहीं सकते बड़ा कुछ हो रहा है, इस साल भी बहुत कुछ होया, तो मतलब ऐसा कोई तुसी ਤੁਹਾਡੇ ਦੇ ਨੇ ਜੇ ਕਦੀ ਤੁਸੀਂ ਬੈਠੇ ਹੋ ਤੁਸੀਂ ਹਾਲ ਸੋਚਦੇ ਹੋ ਕਿ ਯਾਰ ਕੀ ਹੋ ਸਕਦਾ, ਮੈਂ ਤਾਂ ਸੱਚੀ ਪੁੱਛੋ ਅਗਰ ਮੈਨੂੰ ਕਹਿਣ ਨਾ ਬਜਾਏ ਅਸੀਂ ਲੋਕਾਂ ਨੂੰ ਝੂਠੀਆਂ ਕਸਮਾਂ ਦੀ, ਜਾਂ ਤਾਂ ਅਸੀਂ ਮੁਕੰਮਲ ਖਤਮ ਕਰ, ਵੇਖੋ ਜ਼ਰਦਖੇ ਕਬੂਤਰ ਨਹੀਂ ਰਹਿ ਗਿਆ, ਹੁਣ ਨੀਵੀਂ ਵਾਲੇ ਚਿੱਟੀਆਂ ਅੱਖਾਂ ਦੇ ਕਬੂਤਰ ਨੇ, ਉਹ ਪਾ ਦਿਓ ਬੜੇ ਪਿਆਰੇ ਜੌਂਸਰੇ ਕਲਰ ਨਿਕਲਣਗੇ, ਤੇ ਉਹ ਪਤਾ ਹੀ ਨਹੀਂ ਲੱਗੇਗਾ ਕਿ ਨੀਵੀਂ ਵਾਲੇ ਨੇ, ਮੈਂ ਤਾਂ ਇਹ ਕਹਾਂਗਾ ਮੈਨੂੰ ਮੈਂ ਆਪਣੀ ਰਾਏ ਕਹਿ ਰਿਹਾ, ਮੈਂ ਕਿਸੇ ਦਾ ਨਹੀਂ ਵੇਖੋ, ਹਰ ਬੰਦੇ ਦੀ ਆਪਣੀ ਮੁਖਤਲਿਫ ਰਾਏ ਨੇ, ਅਗਰ ਕੋਈ ਮੈਨੂੰ ਕਹੇ ਤਾਂ ਮੈਂ ਇਹ ਕਹਾਂਗਾ ਕਿ ਇਜਾਜ਼ਤ ਦੇ ਦੇਣਾ, ਬਜਾਏ ਰੋਜ਼ ਅਸੀਂ ਲੋਕਾਂ ਕੋਲ ਝੂਠੇ ਕਰਾਉਣ ਲਈਏ ਝੂਠੀਆਂ ਕਸਮਾਂ ਲਈਏ, ਅਸੀਂ ਇਹ ਕਹਾਂਗੇ ਕਿ ਇਜਾਜ਼ਤ ਹੀ ਦੇ ਦਿਓ, ਚੰਗੀ ਗੱਲ ਹੈ ਅਤੇ ਬਿਹਤਰੀਨ ਹੈ।
ਕਿਉਂਕਿ ਲੋਕਾਂ ਨੇ ਆਵਾਜ਼ ਆਉਣਾ ਹਰ ਸਾਲ ਐਰਕਾ ਵੀ ਇਸ ਵਾਰ ਪਿਛਲਾ ਵਿਸਾਖ ਉੱਡਿਆ ਮੇਰਾ ਖਿਆਲ ਤਕਰੀਬਨ ਕੋਈ 20 ਫੈਸਲੇ ਇਹ ਸਨ ਇਹਦੀ ਕਬੂਤਰੀ ਸਾਰੀ ਦਿਹਾੜੀ ਨੀਵੀਂ ਉੱਡਦੀ ਰਹੀ ਹੈ ਨੀਵੇਂ ਕਬੂਤਰ ਉੱਡਦੇ ਨੇ ਹਾਲਾਂਕਿ ਸਾਡੇ ਇਮਾਮ ਮੂਤਰ ਗੋਲਡਨ ਵਾਲੇ ਤਾਂ ਕ੍ਰਾਸ ਲਾ ਲਓ ਬੜੇ ਕਬੂਤਰ ਨੇ ਜਿਹੜੇ ਸਾਰੀ ਸਾਰੀ ਦਿਹਾੜੀ ਨੀਵੇਂ ਲੱਗੇ ਰਹਿੰਦੇ ਨੇ ਅਤੇ ਉਹ ਫਿਰ ਉੱਥੇ ਦੌੜ 'ਚ ਆ ਜਾਂਦਾ ਅਤੇ ਹਰ ਬੰਦਾ ਇੱਕ ਸ਼ੱਕ ਦੀ ਨਿਗਾਹ ਤੁਹਾਨੂੰ ਵਹਿੰਦਾ ਮੇਰੇ ਨਾਲ ਆਇਆ ਹਫਜ਼ ਨੀਵ ਵਾਲੀ ਛਾਤੇ ਮੇਰੀ 72-75 ਮਾਦੀ ਸੀ ਉਹ ਸੁਬਹਾ 11-12 ਵਜੇ ਨਿਕਲ ਜਾਂਦੀ ਸੀ ਉਹ ਥੱਲੇ ਖਲੋ ਕੇ ਸ਼ਾਮ ਨੂੰ ਬਹਿੰਦੀ ਸੀ ਅਤੇ ਉਸਤਾਦ ਮੁੱਲਾ ਆਰਾ ਬਣਿਆ ਬੰਦਿਆਂ ਓਬਜੈਕਸ਼ਨ ਸਾਡੇ ਦਿਲਾਏ ਨਹੀਂ ਇਹਨਾਂ ਨੇ ਨੀਵੇਂ ਵਾਲਾ ਕਰਾਸ ਹੈ ਹਾਲਾਂਕਿ ਇੰਝ ਹੈ ਨਹੀਂ ਸੀ ਉਹਨਾਂ ਕਬੂਤਰਾਂ 'ਚ ਹੋਰ ਮੇਰੇ ਕੋਲ ਦੂਸਰੇ ਜਿਹੜੇ ਸ਼ਾਰਕ ਕਬੂਤਰ ਉਹਨਾਂ ਦੇ ਕਹਿ ਸਕਦੇ ਸਨ ਹਾਲਾਂਕਿ ਉਧਰ ਨੂੰ ਪਤਾ ਸ਼ਾਰਕ ਕਬੂਤਰ ਟੀਪੂ ਭਵਾਨ ਟਰੱਕਾਂ ਵਾਲੇ ਨੂੰ ਨੀਵੀਆਂ ਵਾਲੇ ਵੀ ਨਹੀਂ ਸਨ ਅਤੇ ਉਹ ਬੰਦ ਉੱਡਦੇ ਸੀ ਜਿਹੜੇ ਮੇਰੇ ਪਿਓਰ ਗੋਲਡਨ ਐਡੀ ਕਬੂਤਰ ਸਨ ਉਹ ਥੱਲੇ ਇੱਕ ਕਬੂਤਰੀ ਸਾਡੀ ਵਿਸਾਜ 'ਚ ਥੱਲੇ ਰਹਿੰਦੀ ਸੀ ਅਤੇ ਮੈਂ ਤਾਂ ਮੁਤਫਿਕ ਇਸ ਗੱਲ 'ਤੇ ਅਗਰ ਮੈਨੂੰ ਕੋਈ ਪੁੱਛੇ ਮੇਰੀ ਰਾਏ ਤਾਂ ਮੈਂ ਕਹਾਂਗਾ ਇਜਾਜ਼ਤ ਹੀ ਦੇ ਦਿਉ ਅਤੇ ਚੰਗੀ ਗੱਲ ਕਿ ਬਜਾਏ ਅਸੀਂ ਕਿਸੇ ਨੂੰ ਝੂਠਾ ਕਰਾਉਣ 'ਚ ਕੀ ਹਲ ਬਿਆਨੇ ਹਲਫੀ ਲਈਏ ਅਤੇ ਮੈਂ ਤਾਂ ਕਹਾਂਗਾ ਇਹ ਨੀਵੀਆਂ ਵੀ ਉੱਡੀਆਂ ਤਾਂ ਚੰਗੀ ਗੱਲ ਹੀ ਹੈ ਹੋਰ ਨੀਵੀਆਂ ਵਾਲੇ ਸਾਡਾ ਜਿਵੇਂ ਜੇਠ 'ਚ ਗਰਮੀ ਪਈ ਹੈ ਅਤੇ ਮੇਰਾ ਨਹੀਂ ਖਿਆਲ ਨੀਵੀਆਂ ਵਾਲੇ ਨੌਵੀਂ ਵਜਾਉਣ ਕਿਸੇ ਦੇ ਜਿਹੜਾ ਜੇਠ 'ਚ ਐਰਕਾ ਹਾਲ ਹੋਇਆ ਡਜ਼ੀਆਂ ਨੇ ਸਾਰੇ ਉੱਡ ਜਾਂਦੇ ਨੇ ਅਤੇ ਜਿਹੜੀ ਜੇਠ 'ਚ ਡੱਕ ਫੜਕਦੀਆਂ ਬਾਜ਼ੀਆਂ ਸਨ ਇਹਨੇ ਜੇਕਰ ਕਿਸੇ ਨੀਵੀਆਂ ਵਾਲੇ ਪਾਉਣਾ ਸੀ ਤਾਂ ਨੌਵੇਂ ਹੀ ਬਹਿ ਕੇ ਮਰ ਗਏ ਉਹਨਾਂ ਦੇ ਉਹ ਲੱਭੇ ਵੀ ਨਹੀਂ ਕਿੱਧਰ ਗਏ ਨੇ ਉੜਨਾ ਫਿਰ ਕਬੂਤਰਾਂ ਨੇ ਹਾਈ ਫਲਾਇਰ ਜਿਹੜੇ ਸਮਾਨ ਵਾਲੇ ਕਬੂਤਰ ਹਾਂ ਉਹਨਾਂ ਹੀ ਉੜਨੇ ਨੀਵੀਆਂ ਵਾਲੇ ਕਬੂਤਰ ਵੀ ਬਈ ਜੀ ਬੰਦ ਹੋ ਗਏ ਲੋ ਫਲਾਇੰਗ ਕਬੂਤਰ ਜਿਹੜੇ ਨਾ ਲਾ ਪੈਂਦਾ ਜਿਸ ਤਰ੍ਹਾਂ ਤੁਸੀਂ ਲਾਓਗੇ ਉੜ ਜਾਗੇ ਸਹੀ ਮੇਰੀ 2008 'ਚ ਮੇਰੇ ਤੋਂ ਚਿੱਟੀ ਉੜੀ ਸੀ ਨਾ ਉਹ ਹੈ ਤਾਂ ਵੈਸੇ ਕਿ ਨੀਵੀਆਂ ਵਾਲੀ ਸੀ ਮੈਨੂੰ ਵੀ ਉਦੋਂ ਇਲਮ ਨਹੀਂ ਸੀ ਹੋਦਾ ਕਿ ਨੀਵੀਆਂ ਵਾਲੀ ਕਬੂਤਰੀ ਹੈ ਉਹ ਬੰਦ ਉੜ ਉਹ ਖੜਦੀ ਸੀ ਉਹਨੇ ਸੁਬਹਾ ਉੱਠਣਾ ਤਾਂ ਬੰਦ ਚਲੇ ਜਾਣਾ ਸ਼ਾਮ ਨੂੰ ਨਿਕਲਦੀ ਸੀ ਉਹ ਉਸੇ ਟਾਈਮ ਲਾ ਕੇ ਬੈਠ ਜਾਂਦੀ ਸੀ ਅੱਛਾ ਟ੍ਰੇਨਿੰਗ 'ਤੇ ਵੀ ਬਿਲਕੁਲ ਸਹੀ ਆ ਕਹਿ ਰਹੇ ਇਹ ਟ੍ਰੇਨਿੰਗ 'ਤੇ ਵੀ ਡਿਪੈਂਡ ਕਰਦਾ ਆਪ ਹਾਈ ਫਲਾਇਰ ਕੋ ਵੀ ਇਸ ਤਰ੍ਹਾਂ ਦੀ ਟ੍ਰੇਨਿੰਗ ਦੇ ਸਕਦੇ ਹੈ ਕਿ ਸਾਰਾ ਦਿਨ ਸਾਹਮਣੇ ਰਹਿ ਕੇ ਹਾਂਜੀ ਬਿਲਕੁਲ ਦੇ ਸਕਦੇ ਮੁਝੇ ਪਸੂਰ ਸੇ ਦੋਸਤ ਕਾ ਫੋਨ ਆਇਆ ਉਸਨੇ ਕਹਾ ਜੀ ਕਿ ਮੈਨੇ ਬੜੇ ਬੜੇ ਅੱਛੇ ਘਰੋਂ ਸੇ ਕਬੂਤਰ ਲੀਏ ਬੜੇ ਬੜੇ ਘਰੋਂ ਸੇ ਜਿਵੇਂ ਚੌਧਰੀ ਸਾਹਿਬ ਦਾ ਨਾਮ ਹੈ ਮੀਆਂ ਸਾਹਿਬ ਦਾ ਨਾਮ ਹੈ ਔਰ ਜਿਤਨੇ ਵੀ ਅੱਛੇ ਉਸਨੇ ਕਹਾ ਜੀ ਹਮਨੇ ਜੋ ਟ੍ਰੇਨਿੰਗ ਹੈ ਨਾ ਹਮਨੇ ਟ੍ਰੇਨਿੰਗ ਦੀ ਉਨਕੋ ਨੀਵੀ ਵਾਲ ਤੋ ਉਹ ਉਨਕੀ ਟ੍ਰੇਨਿੰਗ ਇਹ ਥੀ ਕਿ ਪਹਿਲਾ ਅਗਰ ਬੈਠਾ ਹੈ 6:30 ਵਜੇ ਤੋ ਆਖਰੀ ਜੋ ਹੈ ਉਹ 6:45 ਤੱਕ ਬੈਠ ਗਿਆ ਹਾਂ ਉਹ ਟ੍ਰੇਨਿੰਗ ਦਾ ਆ ਗਿਆ ਕਹਿੰਦੇ ਉਹ ਕਹਿੰਦੇ ਲਾ ਲਾ ਤੋਂ ਕਿ ਕਬੂਤਰੋਂ ਪੇ ਲੋਗੋ ਨੇ ਉਹ ਓਬਜੈਕਸ਼ਨ ਲਗਾ ਦੀ ਕਿ ਇਹ ਨੀਵੀ ਵਾਲ ਹੈ ਇਹ ਸਟਾਈਲ ਨੀਵੀ ਵਾਲ ਹੈ ਨਾ ਦੇਖੋ ਤੁਸੀਂ ਹਾਂਜੀ ਬੱਚਾ ਦੂਸਰਾ ਆਪਣਾ ਗੋਲਡਨ ਜਾਂ ਡੈਡੀ ਉਹਨੇ ਵੀ ਉਹਨਾਂ ਤਰ੍ਹਾਂ ਉੱਡਣ ਲੱਗ ਪੈਣਾ ਪਹਿਲੇ ਇੱਕ ਜਾਂਦੇ ਦੂਸਰਾ ਵੀ ਜਾਂਦੇ ਹੌਲੀ ਹੌਲੀ 10 ਹੋ ਜਾਂਦੇ ਨੇ ਉਹ ਨੀਵੀ ਵਾਲੇ ਸਾਈਡ ਤੇ ਕਰ ਦਿਓ 10 ਹੀ ਉਸ ਤਰ੍ਹਾਂ ਉੱਡਣ ਲੱਗ ਪੈਣਗੇ ਜਿਸ ਤਰ੍ਹਾਂ ਨੀਵੇ ਉੱਡਦੇ ਅੱਛਾ ਫਿਰ ਦੂਸਰਾ ਦਿਓ ਭਾਈ ਸਾਹਿਬ ਫਿਰ ਮਤਲਬ ਇੱਕ ਤੋਂ ਹੀ ਪਾਬੰਦੀ ਲੱਗ ਗਈ ਨਾ ਕਿ ਬਈ ਦੋ ਅੱਖੋਂ ਕਾ ਜੋ ਕਬੂਤਰ ਹੈ ਮਕੋਇਆ ਔਰ ਜ਼ਰਦਖਾ ਜਿਸ ਕੋ ਤਾਫਾ ਵੀ ਜਾਂ ਠੀਕ ਹੈ ਉਹ ਹੋ ਗਿਆ ਜਾਂ ਫਿਰ ਮਤਲਬ ਕਾਲੀ ਆਂਖ ਕਾ ਸਫੈਦ ਕਬੂਤਰ ਹੋ ਗਿਆ ਬਿਲਕੁਲ ਜ਼ਰਦਖਾ ਸਫੈਦ ਕਬੂਤਰ ਹੋ ਗਿਆ ਜੋਸਰਾ ਇਨ ਪਰ ਪਾਬੰਦੀ ਅਬ ਆਪਕੋ ਕਿਆ ਲੱਗ ਰਿਹਾ ਕਿ ਆਗੇ ਜੋ ਹੈ ਜੇ ਟ੍ਰੇਨਿੰਗ ਪੇ ਵੀ ਪਾਬੰਦੀ ਲੱਗ ਜਾਏਗੀ ਕਿ ਟ੍ਰੇਨਿੰਗ ਵੀ ਨਹੀਂ ਵੈਸੇ ਦੇ ਨਹੀਂ ਦੇ ਸਕਦੇ ਪੈਣੀ ਅਸੂਲ ਕਾਨੂੰਨ ਜਿਹੜਾ ਹੈਗਾ ਨਾ ਦੇਖੋ ਰਾਜੇ ਸਾਹਿਬ ਸ਼ਕਤੀ ਅਸਰ ਹੋਇਆ ਹਾਂ ਕਬੂਤਰਾਂ ਨੇ ਜੈਮਰ ਉੜੇ ਨੇ ਕੋਈ ਕਬੂਤਰ ਨੀਵੀ ਵਾਲਾ ਨਹੀਂ ਹੈਗਾ ਲੇਕਿਨ ਉਹਨਾਂ ਦੀ ਉਡਾਰ ਨਹੀਂ ਨਾ ਨੀਵੀ ਵਾਲੀ ਉਹ ਰਹਿੰਦੇ ਸਾਹਮਣੇ ਸਨ ਸਾਹਮਣੇ ਰਹਿ ਕੇ ਕਬੂਤਰ ਉੜੇ ਉੱਥੇ ਕਾਨੂੰਨ ਬਣ ਗਿਆ ਉੱਥੇ ਪੰਜਾਬ 'ਚ ਅਤੇ ਕਬੂਤਰ ਨੂੰ ਚਾਹੀਦਾ ਬੰਦ ਹੋ ਗਏ ਉੜੇ ਜਿਸ ਤਰ੍ਹਾਂ ਅੱਗੇ ਉੱਡਦੇ ਨੇ ਇੱਕ ਤਾਂ ਕਬੂਤਰ ਕਰ ਸਕਦਾ ਆ ਜਾ ਥੱਲੇ ਜੇ ਸਾਰੇ ਥੱਲੇ ਲੱਗੇ ਰਹਿਣ ਬਾਰ ਬਾਰ ਉੱਪਰ ਥੱਲੇ ਹੋਣ ਨੀਵੀ ਵਾਲੇ ਤਰ੍ਹਾਂ ਅਤੇ ਉਹ ਗੇਮ ਤੋਂ ਉਹ ਨਹੀਂ ਹੋਣਗੇ ਸਾਹਿਬ ਹਮਾਰੇ ਕੁਛ ਵਿਊਵਰਸ ਐਸੇ ਹੈ ਕਰਾਚੀ ਸੇ ਔਰ ਇੰਡੀਆ ਸੇ
वो कहते हैं हमें पंजाबी की ज़्यादा समझ नहीं लगती, इसलिए मेरी कोशिश ये होती है कि ज़्यादा मैक्सिमम उर्दू कोई ईजी हो रही है। अच्छा आई सब ये बताएं कि आपने जो टूर्नामेंट्स का आगाज़ किया, सबसे पहला टूर्नामेंट कौन से ईयर में आपने ऑर्गेनाइज़ किया? याद तो नहीं है मुझे, वैसे 2011 में, 11 में हमने ना पहले इलाकाई टूर्नामेंट उड़ाया था। अच्छा, उसके 3000 एंट्री रखे ना हमने, 2 साल थोड़ा सा ना एरिया बनाया था, तो वो उसके अंदर हमारे पास 210 रुपये हिस्सा लिया था। अच्छा, उस दौर में। अच्छा, उसके बाद फिर हमने अगले सालों में फिर मतलब साहब अपना टूर्नामेंट उठाते थे उस टाइम। अच्छा, अपने इलाके का, मैं अपने इलाके का उठाता था, डॉक्टर साहब अपने इलाके का उठाते थे। ठीक, फिर हम तीनों दोस्तों ने मिलकर सोचा यार कि क्यों ना हम तीनों इकट्ठे हो जाएं और यही टूर्नामेंट को लाहौर का टूर्नामेंट बना दें। ठीक है, तो हम लोगों ने ऐसे ही किया, तीनों ने मिलकर फिर इसका आगाज किया हमने। नाम वो मैंने पहले टूर्नामेंट जो अपना उठाया था इलाका ही, उसका 11 रन बाहर रखा हुआ था, वही नाम को हम लेके फिर आगे चले तीनों दोस्त मिलके। जी, फिर कुछ अरसे के बाद डॉक्टर साहब अपनी मसरूफियात की वजह से पीछे हो गए थोड़ा सा टूर्नामेंटों से, क्योंकि वो शौक में ज़रा ज़्यादा नहीं रहते थे। मतलब यार मेरा शौक ख़राब होता था, फिर वो पीछे हो गए, फिर मला साहब और मैं आप तक उड़ा रहे हैं। अच्छा, माशाल्लाह शुक्र है लगा उतारा टूर्नामेंट बारा। अच्छा भाई साहब ये बताएं कि आपने जो टूर्नामेंट 2011-12 में आपने ऑर्गेनाइज़ किया, उसके बाद आपने इसको कन्वर्ट कर दिया 1 लाख वाली एंट्री में भी, वो भी टूर्नामेंट उठाए हमने। हाँ जी, जेठ में भी हमने उठाए 1 लाख एंट्री वाले। जी जी, तकरीबन 2 या 3 टूर्नामेंट उठाए हमने, और जिस टाइम हमने उड़ाए हैं हमारी एंट्रियाँ लाहौर में सबसे ज़्यादा भारी हुई हैं 1 लाख वाली की। उस टाइम 1 लाख वाले टूर्नामेंट एक दो उड़ रहे थे, लेकिन हमने उनके मुकाबले में उड़ाया था उस टाइम। ठीक है, किसी वजह से हो जाता तो मैं पता कबूतर बाद में आपस में, तो हमारी एंट्रियाँ सबसे ज़्यादा नहीं होता है। भाई साहब मुख्तलिफ सालों में मुख्तलिफ ग्रुप्स को आपने सपोर्ट किया, बिल्कुल, कभी आप चेयरमैन साहब के साथ भी उनके साथ आपने कंधे से कंधा लगा के आपने, ठीक है, कभी आपने चौधरी साहब के साथ भी, एक्चुअली आपकी जो पार्टी है वो तो उस्ताद हलाखा पार्टी, ठीक है, आपका क्या ख्याल है कि 2025 में आपका क्या लाया अमल है? भाई हमारा हमेशा ही लाया अमल रहा है, हम हक साथ के साथ खड़े होते हैं जी, चाहे हम अकेले रह जाएं, हमारे उस्ताद ने हमें यही सबक दिया था, चाहे तुम अकेले रह जाओ लेकिन हक साथ के साथ खड़े होना, जो बंदा सच पे होता है ना हम उसके साथ चलते हैं। हमारे साथ हमेशा ही लोग हमें यूज़ करते हैं थोड़ा बहुत, जब अपना टाइम निकल जाता तो फिर पूछते नहीं हैं, लेकिन हमारा लाया अमल जो है ना नेक्स्ट इंशाल्लाह हम लाहौर में अब कोशिश कर रहे हैं कि लाहौर की गेम एक हो जाए। अच्छा, हम कोशिश करेंगे कि दोबारा इकट्ठे हो जाएँ दोस्त, इस सिलसिले में हम चौधरी साहब से ही बात करेंगे, सही साहब से मेरी हुई भी है उनसे बात, कोशिश करेंगे इंशाल्लाह कि हम जो है ना हमारा ग्रुप इधर ही रहेगा, मतलब कम से कम टूर्नामेंट की हद तक इकट्ठा हो जाए इंशाल्लाह अल्लाह ने चाहा तो। सही, जो मौजूदा मंजरनामा हुआ है, मतलब हम जो है ना हमारा इखलाक अहमद खान साहब ग्रुप है जी, हम अपनी पार्टी है हमारी, हम अपनी ग्रुप खड़े हैं, जो भी सदी आएंगे हमारे साथ ही ज्वाइंट होंगी, हम किसी के साथ ज्वाइंट नहीं होंगे, हमारा यही लाया हमारा है, हम हमारी अपनी एक पहचान है। जी जी, तो हम अपनी पहचान के साथ चले जाते। सही। अच्छा मलक साहब जी, बिस्मिल्लाह। मलक साहब ये बताएं कि आप कुछ हमने एतराज़ात भी सुने हैं, क्योंकि मीडिया में बैठे हैं तो कुछ दोस्त रबते में जितने आपसे हैं, मेरा ख्याल है वो हमसे ज़्यादा होते हैं रबते, तो ये एतराज़ात सुनते हैं कि यार ये लाख वाले कप ने ना इसको अमीरों की गेम बना दी है, आपको क्या लगता है कि इसमें आइंदा आने वाले सालों में क्या कुछ
ਜਿੱਦਤ ਕਿਆ ਕੁਛ ਤਬਦੀਲੀ ਆਉਣੀ ਚਾਹੀਏ ਜੋ ਕਿ ਆਮ ਖਿਲਾੜੀ ਕੋ ਵੀ ਮੌਕਾ ਮਿਲੇ ਪੂਰਾ ਪੂਰਾ। ਬਿਸਮਿਲ੍ਲਾਹਿਰ ਰਹਿਮਾਨ ਹਬੀਬ ਭਾਈ, ਗੱਲ ਜਿਹੜੀ ਹੈਗੀ ਨਾ ਅਮੀਰ ਗਰੀਬ ਦਾ ਕਬੂਤਰਬਾਜ਼ੀ ਦੇ ਫਰਕ, ਜਿਹੜਾ ਮਗੀਰ ਦਾ ਦੌਰ ਖਤਮ ਹੋ ਗਿਆ ਜੀ। ਹੁਣ ਮਾਮੂਲੀ ਜੀ ਗੱਲ ਵੇਖੋ ਨਾ, ਤੁਸੀਂ ਚਾਰ ਘਰਾਣਾ ਬਾਜ਼ੀ ਲਾਉਂਦੇ, ਜਿਹੜੀ ਮਾਮੂਲੀ ਲਾਹੌਰੀ ਗੇਮ ਹੈ, 5,000 ਬਾਜ਼ੀ, 5 ਐਵਰੇਜ 500 ਰੁਪਏ ਪਰ, ਤੁਸੀਂ 4 ਤਵਾਰਾਂ ਹਿਸਾਬ ਕਰ ਲਓ ਤਾਂ 1,00,000 ਰੁਪਏ ਤੋਂ ਪਲੱਸ ਬਾਜ਼ੀ ਚਲੀ ਜਾਂਦੀ ਹੈ। ਅਤੇ ਜਦੋਂ ਤੁਸੀਂ ਹਾਰ ਜਿਹ ਦਾ ਤਨਾਸਬ ਵੇਖਣਾ, ਉਹ ਹਾਰ ਜਿੱਤ 15-20,000 ਰੁਪਇਆ ਆਉਂਦਾ ਇੱਕ ਦੂਸਰੇ ਨੂੰ, ਇਸ ਤੋਂ ਜ਼ਿਆਦਾ ਨਹੀਂ ਹੁੰਦਾ। ਇੱਕ ਤਵਾਰ ਦੋ ਜਿੱਤ ਗਿਆ, 2 ਤਵਾਰ ਜਦੋਂ ਨਿਸਬਤ ਤਨਾਸਬ ਕਰਕੇ ਫਰਕ ਆਉਂਦਾ ਨਾ ਹਿਸਾਬ ਦਾ, ਅਤੇ ਉਦੋਂ 15-20-25,000 ਦੀ ਜਿੱਤ ਆਉਂਦੀ ਹੈ। ਗਰੀਬੀ ਅਮੀਰੀ ਦਾ ਕਬੂਤਰਬਾਜ਼ੀ ਨੇ ਫਰਕ ਖਤਮ ਕਰਤਾ, ਜਿੱਡੀ ਕੋਈ ਜਿੱਦਤ ਆ ਗਈ ਅਤੇ ਜਿੱਡਾ ਕੋਈ। ਹੁਣ ਤੁਸੀਂ ਅਮੂਮਨ ਵੇਖ ਲਓ 99% ਜਿਹੜੇ ਲੋਕ ਅਮੀਰ ਕਬੂਤਰਬਾਜ਼ ਨੇ, ਗਰੀਬ ਸਿਰਫ ਚਿੜੀ ਮਾਰ ਰਹਿ ਗਏ ਨੇ। ਗਰੀਬ ਬੰਦੇ ਨੇ ਕਬੂਤਰਬਾਜ਼ੀ ਨਹੀਂ ਕਰਨੀ, ਅਗਰ ਬੜਾ ਵੀ ਉਹਨੇ ਕਰਨਾ ਤਾਂ ਉਹਨੇ ਆਪਣੇ ਘਰ ਸ਼ੌਕ ਕਰਨਾ, ਉਹ 10-20-12-15 ਜੋੜੇ ਰੱਖ ਕੇ ਜਾਂ ਕੋਈ ਬੱਚੇ ਦੋਸਤਾਂ ਨੂੰ ਦੇ ਲੇਗਾ, ਕੋਈ 2-4 ਵੇਚ ਲਏਗਾ। ਗਰੀਬ ਬੰਦਾ ਕਬੂਤਰਬਾਜ਼ੀ ਨੂੰ ਕਰ ਨਹੀਂ ਸਕਦਾ। ਹੁਣ ਜੋ ਦਾਣਾ ਹੈ ਜਿੱਥੇ ਕਬੂਤਰ ਜਿਹੜੇ ਮਹਿੰਗੇ ਹੋ ਗਏ ਨੇ, ਜਿੱਡੀ ਕੁ ਮਹਿੰਗਾ ਹੈ ਉਹ ਵੀ ਖਤਮ ਹੋ ਗਈ ਹੈ, ਹੁਣ ਕਬੂਤਰਬਾਜ਼ੀ ਰਹਿ ਅਮੀਰ ਦੀ ਗਈ ਹੈ। ਬਾਕੀ ਰਹਿ ਗਈ ਫਿਰ ਵੀ ਮਾੜਾ ਮੋਟਾ ਜਿਹੜਾ ਤੁਸੀਂ ਬੀਕਲਾ ਤਬਕਾ ਕਹਿ ਰਹੇ ਨੇ, ਅਤੇ ਵੇਖੋ ਅਗਰ ਉਹ 1,00,000 ਰੁਪਇਆ ਕੱਪ ਕਰਾਉਂਦਾ ਤਾਂ ਉਹਦਾ ਇਨਾਮ ਵੀ ਤਾਂ 25-30 ਲੱਖ ਰੁਪਇਆ ਨਾ ਜੀ। ਉਹ ਅਗਰ ਸਾਰੀ ਜਿੰਨੀ 10-15 ਸਾਲ ਹੀ ਕਬੂਤਰਬਾਜ਼ੀ ਕੋਈ ਵੀ ਬੰਦਾ ਦੁਨੀਆ 'ਤੇ 10-15-20 ਸਾਲ ਕਰੇਗਾ, ਤਾਂ ਤੁਸੀਂ ਉਹਦੀ ਜਮ੍ਹਾਂ ਤਫਰੀਹ ਕਰ ਲਓਗੇ ਨਾ, ਜਦੋਂ ਤੁਸੀਂ ਜਮ੍ਹਾਂ ਤਫਰੀਹ ਕਰੋਗੇ ਤਾਂ ਉਹ ਸਾਰੀ ਜ਼ਿੰਦਗੀ 'ਚ ਉਹਨੇ ਪੈਸੇ ਨਹੀਂ ਇਕੱਠੇ ਹੁੰਦੇ ਜਿੰਨੇ ਇੱਕ ਕੱਪ 'ਚ ਤੁਸੀਂ ਅਗਰ ਇਨਾਮ ਜੋਤ ਲੈਂਦੇ ਜੀ ਤਾਂ, ਠੀਕ ਹੈ ਜੀ। ਇਸ ਕਰਕੇ ਮੈਂ ਕਹਿੰਦਾ ਵਾਂ ਕਿ ਕੱਪਾਂ 'ਚ ਜ਼ਿਆਦਾ ਪ੍ਰੈਫਰ ਕਰੋ, ਕਬੂਤਰਬਾਜ਼ ਨੂੰ ਚਾਹੀਦਾ ਜ਼ਿਆਦਾ ਕੱਪਾਂ 'ਚ ਹਿੱਸੇ ਲੈਣੇ। ਅਗਰ ਉਹ ਤੁਹਾਡੇ ਜੈਕਪੋਟ ਹੈ, ਇੱਕ ਸੀਜ਼ਨ ਵੀ ਤੁਸੀਂ ਬਾਜ਼ੀ ਗਰੀਬ ਬੰਦਾ ਜੋਤ ਗਿਆ ਨਾ, ਅਗਰ ਜਿਹੜਾ ਕਹਿੰਦਾ ਕਿ ਮੈਂ ਗਰੀਬ ਹਾਂ ਅਤੇ ਮੇਰਾ ਕੋਲ 35-40-50 ਲੱਖ ਰੁਪਇਆ ਇਕੱਠਾ ਕਰ ਜਾਂਦਾ, ਅਤੇ ਬਾਜ਼ੀਆਂ ਕਰ ਝੂਠੇ ਕਰ ਬੜਾ ਵੀ ਕਰੇਗਾ 2-3 ਲੱਖ ਇਕੱਠਾ ਕਰੇਗਾ। ਇਸ ਕਰਕੇ ਕੱਪ ਜਿਹੜੇ ਨੇ ਉਹ ਜ਼ਿਆਦਾ ਬਿਹਤਰ ਨੇ, ਅਤੇ ਗਰੀਬ ਸ਼ਰੀਫ ਵਾਲਾ ਸ਼ੌਕ ਜਿਹੜਾ ਗਰੀਬ ਅਮੀਰ ਵਾਲਾ ਮੇਰਾ ਖਿਆਲ ਖਤਮ ਹੋ ਗਿਆ, ਹੁਣ ਗਰੀਬ ਸ਼ੌਕ ਕਰ ਹੀ ਨਹੀਂ ਸਕਦਾ। ਬੀ ਬਾਈ ਪਹਿਲੇ ਅਸੀਂ ਲੱਖ ਵਾਲਾ ਟੂਰਨਾਮੈਂਟ ਜਦੋਂ ਬੁਲਾ ਰਹੇ ਸਾਂ ਨਾ, ਅਸੀਂ ਐਸੀ ਵਜ੍ਹਾ ਤੋਂ ਖਤਮ ਕੀਤਾ ਸੀ ਕਿ ਜਿਹੜੇ ਛੋਟੇ ਸ਼ੌਕੀਨ ਸੀ ਨਾ ਉਹਨਾਂ ਦੀ ਬੜੀ ਦਿਲਾਦਾਰੀ ਹੋ ਰਹੀ ਸੀ। ਅਸੀਂ ਟੂਰਨਾਮੈਂਟ ਦੇ ਵਿੱਚ ਬਕਾਇਦਾ ਪੋਸਟ ਵੀ ਲਿਖਿਆ ਸੀ ਕਿ ਅਸੀਂ ਲਾਸਟ ਉਡਾ ਰਹੇ ਹਾਂ, ਲੱਖ ਵਾਲਾ ਟੂਰਨਾਮੈਂਟ ਇਸ ਤੋਂ ਬਾਅਦ ਵੀ ਉਡਾਵਾਂਗੇ, ਕਿਉਂਕਿ ਛੋਟੇ ਜਿਹੜੇ ਸਾਡੇ ਭਰਾ ਕੋ ਦੂਸਰੇ ਛੋਟੇ ਉਹ ਵੀ ਨਹੀਂ, ਉਹ ਵੀ ਸਾਡੇ ਤੋਂ ਵੱਡੇ ਨੇ ਸਮੇਂ ਤੋਂ। ਸਿਰਫ ਇਹ ਸੀ ਕਿ ਜਿਹੜਾ ਮਾਲੀ ਹਾਲਾਤ ਕਮਜ਼ੋਰ ਸੀ ਉਹਨਾਂ ਨੂੰ ਦਿਲਾਦਾਰੀ ਹੋ ਰਹੀ ਸੀ, ਅਤੇ ਉਹਦੀ ਵਜ੍ਹਾ ਤੋਂ ਟੂਰਨਾਮੈਂਟ ਬੰਦ ਕਰਤਾ ਸੀ, ਅਤੇ ਕਾਫੀ ਅਰਸਾ ਸੀ ਲੱਖ ਵਾਲਾ ਟੂਰਨਾਮੈਂਟ ਨਹੀਂ ਉਡਾਇਆ। ਇਹ ਅਸੀਂ ਡਦਿਆਂ ਦੇ ਟੂਰਨਾਮੈਂਟ ਉਡਾਏ ਨੇ 2 ਲੱਖ ਵਾਲੇ 4 ਤਵਾਰਾਂ 'ਚ, ਸਮਝ ਲਓ ਕਿ ਲੱਖ ਵਾਲਾ ਨਹੀਂ ਹੈਗਾ, ਇਹਦੀ ਐਂਟਰੀ 25,000 ਬਣਦੀ ਹੈ। ਅਸੀਂ 4 ਤਵਾਰ ਅਸੀਂ ਉਡਾ ਰਹੇ ਹਾਂ ਜੁਆਇਨ ਕਰਕੇ ਉਹਨਾਂ ਨੂੰ, ਅਤੇ ਉਹਦੀ ਐਂਟਰੀ ਸਿਰਫ 25,000 ਬਣਦੀ ਹੈ, ਅਤੇ ਇਹਦੇ 'ਚ ਅੱਛੇ ਸ਼ੌਕੀਨ ਹਿੱਸਾ ਲੈਂਦੇ ਨੇ। ਬਾਕੀ ਤੁਹਾਨੂੰ ਮਤਲਬ ਗੱਲ ਦੱਸਦੀ ਕਿ ਉਹਨੂੰ ਕਬੂਤਰਬਾਜ਼ੀ ਨਹੀਂ ਲੈ ਗਈ ਉਹ ਵਾਲੀ, ਨਹੀਂ ਬਿਲਕੁਲ, ਹੁਣ ਅੱਛੇ ਪਲੇਅਰ ਹੀ 1,00,000 ਦੀ ਐਂਟਰੀ ਕਰਦੇ ਨੇ। ਦੇਖੋ ਇਸ ਸਾਲ ਦੇਖੋ ਮਾਸ਼ਾਅੱਲਾ ਡਾਕਟਰ ਰਜ਼ਾ ਸਾਹਿਬ ਜਿੱਤੇ ਨੇ, ਚੈਂਪੀਅਨ ਬਣੇ ਸਾਰੇ ਟੂਰਨਾਮੈਂਟ ਦੇ, ਅਤੇ ਡਾਕਟਰ ਸਾਹਿਬ ਨੇ ਮੇਰੇ ਖਿਆਲ ਨਾਲ 50,00,000 ਰੁਪਏ ਜਿੱਤ ਜਾਣਾ ਓਵਰਆਲ ਜੀ, ਸਾਰੇ ਲਾਹੌਰ ਦੇ ਚੈਂਪੀਅਨ ਬਣੇ, ਉਹਨਾਂ ਨੇ ਕਬੂਤਰ ਉਡਾਏ, ਸਭ ਕੋਲੋਂ ਬਾਜ਼ੀਆਂ ਵੀ ਜਿੱਤ ਗਏ, ਟੂਰਨਾਮੈਂਟ ਵੀ ਜਿੱਤੇ, ਅਤੇ ਬੰਦਾ ਥੱਲੇ ਵੀ ਥੋੜ੍ਹਾ ਦੱਬਿਆ ਹੋਵੇ ਤਾਂ ਨਿਕਲ ਜਾਂਦਾ, ਨਿਕਲ ਜਾਂਦਾ ਅਗਰ ਉਹ 1,00,000 ਲੱਗ ਜਾ ਹੋਏ, ਮਿਹਨਤ ਹੈਗੀ ਨਾ ਉਹਨਾਂ ਨੇ, ਮਿਹਨਤ ਕੀਤੀ ਅਲੱਗ ਉਹਨਾਂ ਨੂੰ ਸਿਰਾ ਦਿੱਤਾ। ਟੂਰਨਾਮੈਂਟ ਔਰਗਨਾਈਜ਼ ਕਰਨਾ ਮੌਜੂਦਾ ਦੌਰ ਮੇਂ ਲੋਕੋ ਨੇ ਸਮਝ ਲਿਆ ਕਿ ਬੜਾ ਪ੍ਰੋਫਿਟੇਬਲ ਬਿਜ਼ਨਸ ਬਣ ਗਿਆ, ਨਹੀਂ ਕੋਈ ਸਭ ਤੋਂ ਵੱਡਾ ਇਹ ਨੁਕਸਾਨ ਵੀ ਹੈ ਵੀ ਭਾਈ, ਮੈਂ ਤੁਹਾਨੂੰ ਦਿੰਦਾ ਮਿਸਾਲ ਦੇ ਦਿੰਦਾ ਜੀ, ਅਸੀਂ ਤਾਂ ਚਲੋ ਹੁਣ ਇਸ ਕੰਮ 'ਚ ਲੱਗੇ ਹੋਏ ਬੜੇ ਅਰਸੇ ਤੋਂ, ਅਸੀਂ ਤਾਂ ਰੱਖ ਵਿੱਚ ਗਏ ਹੋਏ ਹਾਂ, ਸਾਡੇ ਭਾਈ ਨੇ ਆਫਤ ਨਹੀਂ ਸਾਹਿਬ, ਤੁਸੀਂ ਦੇਖੋ ਉਹਨਾਂ ਨੇ ਨਵਾਂ ਨਵਾਂ ਟੂਰਨਾਮੈਂਟ ਉਡਾਉਣੇ ਸ਼ੁਰੂ ਕੀਤੇ ਨੇ, ਸਾਡਾ ਵੀ ਇਹੀ ਆਵਿਆ ਸੀ ਤੁਸੀਂ ਸ਼ੁਰੂ ਕੀਤੇ ਸੀ, ਜਦੋਂ ਅਸੀਂ ਟੂਰਨਾਮੈਂਟ ਉਡਾਉਣੇ ਸ਼ੁਰੂ ਕੀਤੇ ਸੀ, ਸਭ ਤੋਂ ਪਹਿਲੇ ਜਿਹੜਾ ਬੰਦਾ ਟੂਰਨਾਮੈਂਟ ਉਡਾਉਂਦਾ ਨਾ ਉਹਦਾ ਆਪਣਾ ਰਿਜ਼ਲਟ ਖਰਾਬ ਹੋ ਜਾਂਦਾ ਖਾਤਾ। ਹਾਂ ਠੀਕ ਹੈ, ਦੇਖੋ ਨਾ ਅਸੀਂ ਟੂਰਨਾਮੈਂਟ ਉਡਾਉਣੇ ਸ਼ੁਰੂ ਕੀਤੇ, ਮੇਰਾ ਵੀ ਰਿਜ਼ਲਟ ਖਰਾਬ ਹੋ ਗਿਆ, ਮੈਂ 2008 ਵਿੱਚ ਚੈਂਪੀਅਨ ਹੋਇਆ, 9 ਵਿੱਚ ਬਹੁਤ ਸਾਰੇ ਕਬੂਤਰ ਆਏ, ਜਦੋਂ ਅਸੀਂ ਟੂਰਨਾਮੈਂਟ 'ਚ ਆਏ ਨਾ ਸਾਡੇ ਰਿਜ਼ਲਟ ਥੋੜ੍ਹਾ ਜਿਹਾ ਖਰਾਬ ਹੋਣਾ ਸ਼ੁਰੂ ਹੋ ਗਿਆ, ਜਿਹੜਾ ਵੀ ਦੋਸਤ ਸਾਡਾ ਭਰਾ ਟੂਰਨਾਮੈਂਟ ਉਡਾਉਂਦਾ ਨਾ ਡਾਕਟਰ ਦਾ ਵੀ ਰਿਜ਼ਲਟ ਖਰਾਬ ਹੋਣ ਲੱਗ ਗਿਆ ਸੀ, ਜਿਹਦੀ ਵਜ੍ਹਾ ਤੋਂ ਪਿੱਛੇ ਹਟ ਗਿਆ,
ਤੇ ਕੱਪਾਂ ਦੇ ਵਿੱਚ ਜਿਹੜਾ ਬੰਦਾ ਉਡਾਉਂਦਾ ਨਾ ਉਹਦਾ ਰਿਜ਼ਲਟ ਖਰਾਬ ਹੋਣਾ ਸ਼ੁਰੂ ਹੋ ਜਾਂਦਾ। ਆਪ ਸਾਹਿਬ ਦਾ ਵੀ ਰਿਜ਼ਲਟ ਥੋੜ੍ਹਾ ਖਰਾਬ ਹੋਇਆ ਇਸ ਸਾਲ ਆਪਣੇ ਪੈਸੇ ਦਾ ਵੀ ਆਪਣੇ ਟਾਈਮ ਦਾ ਵੀ ਉਹਨੂੰ ਫਾਇਦਾ ਕੋਈ ਨੀ। ਸਿਰਫ ਇੱਕ ਸਮਝ ਲਓ ਕਿ ਝੂਠੀ ਸ਼ੋਹਰਤ ਹੈਗੀ ਥੋੜੀ ਬਹੁਤੀ, ਜਿਹੜੇ ਦੋ ਲੈਕ ਚੱਲਦੇ ਪਏ ਆ ਤੇ ਚਾਰ ਬੰਦੇ ਤੁਹਾਡੀ ਦੇ, ਲੇਕਿਨ ਇਹਦੇ 'ਚ ਫਾਇਦਾ ਫੂਦਾ ਕੋਈ ਨਹੀਂ। ਇਹ ਭਾਵੇਂ ਅਸੀਂ 25% ਰੱਖਦੇ ਵੀ ਹਾਂ, ਸਾਡੇ ਭਰਾਵਾਂ ਨੇ ਟੂਰਨਾਮੈਂਟ ਉਡਾਏ ਨੇ ਸਾਰੇ ਪੈਸੇ ਦਿੱਤੇ, ਅਸੀਂ ਉਹਨੂੰ ਐਪਰੀਸ਼ੀਏਟ ਕਰਦੇ ਹਾਂ, ਲੇਕਿਨ ਜਿਹੜੇ ਅਸੀਂ 25% ਰੱਖਦੇ ਹਾਂ ਸਾਨੂੰ ਵੀ ਬਚਦਾ ਬੁਝਦਾ ਕੁਛ ਨਹੀਂ। ਅਸੀਂ ਤਸੀਮੇ ਨਾਮਲ ਕਰਦੇ ਹਾਂ 10 ਲੱਖ ਰੁਪਏ ਦਾ ਖਰਚਾ ਕਹਿੰਦਾ, ਫਿਰ ਇਹਨਾਂ ਦੇ ਉਡਾਇਜ ਕਰਨ 'ਤੇ ਬੜੇ ਪੈਸੇ ਲੱਗਦੇ, ਤੁਹਾਨੂੰ ਪਤਾ ਪਿਛਲੇ ਕਈ ਸਾਲਾਂ ਤੋਂ ਤੁਹਾਡੇ ਨਾਲ ਵੀ ਚੱਲਦੇ ਨੇ, 10% ਐਂਟਰੀ ਨਹੀਂ ਮਿਲਦੀ। ਹਾਂਜੀ, ਬਹੁਤ ਸਾਰੇ ਐਂਟਰੀਆਂ 'ਤੇ ਪੈਸੇ ਨਹੀਂ ਮਿਲਦੇ। ਅੱਛਾ, ਇਹ ਸਭ ਇਹ ਚੀਜ਼ ਸਮਝ ਮੈਂ ਨਹੀਂ ਆਉਂਦੀ, ਇੱਕ ਬੰਦਾ ਵਾਜ਼ਿਆ ਤੌਰ 'ਤੇ ਆਪਕੋ ਪਤਾ ਚੱਲਿਆ ਕਿ ਯਾਰ ਇਸ ਸਾਲ ਇਸ ਬੰਦੇ ਨੇ ਬੜੀ ਮਤਲਬ ਗੰਦੀ ਗੇਮ ਕੀ ਹੈ, ਇਸਨੇ ਜੋ ਵੀ ਐਂਟਰੀਆਂ ਲਈ ਹੈ ਜਾਂ ਇਹਨਾਂ ਮਾਤ ਦੀਆਂ ਆਪਕੋ ਪਤਾ ਚੱਲ ਜਾਂਦਾ ਆਪ ਮਾਸ਼ਾਅੱਲਾ ਔਰ ਆਪਕੋ ਪਤਾ ਕਿ ਇਸਨੇ ਕਹਾਂ ਕਹਾਂ ਸੇ ਪੈਸੇ ਖਾਏ ਹੈਂ, ਅਗਲੇ ਸਾਲ ਫਿਰ ਐਂਟਰੀ ਦੇ ਦਿੱਤੇ ਹੈ ਉਸਕੋ, ਪਹਿਲੇ ਬਾਤੇਂ ਵੀ ਉਸਕੋ ਕਰਦੇ ਹੈਂ, ਨਹੀਂ ਹਟਦੇ ਬੰਦੇ। ਇਸਕਾ ਕੋਈ ਆਪਨੇ ਕੋਈ ਕਭੀ ਸੋਚਿਆ ਕਿ ਇਸਕਾ ਕੋਈ ਹੱਲ ਹੈ? ਬੇਵਈ ਹੱਲ ਤੇ ਅਸੀਂ ਬੜੇ ਕੀਤੇ ਨੇ, ਲੇਕਿਨ ਹੁੰਦਾ ਕੋਈ ਹੱਲ, ਮਜਬੂਰੀਆਂ ਨੇ ਵੇਖੋ ਦੋ ਸਾਹਿਬਾ, ਦੇਖੋ ਅਸੀਂ ਸਾਰਿਆਂ ਨੇ ਮਿਲ ਕੇ ਕਿਤਾ ਕਾਨੂੰਨ ਬਣਾਇਆ ਹੈ ਟੋਟਲ ਲਾਹੌਰ ਦੇ ਗੁਰਦਾਰ ਵਾਲਾ ਨੇ, ਕਿ ਯਾਰ ਜਿਹੜਾ ਬੰਦਾ ਕਿਸੇ ਦੀ ਐਂਟਰੀ ਖਾਂਦਾ ਨਾ ਉਹਦੀ ਕੋਈ ਵੀ ਕੱਪ ਐਂਟਰੀ ਨਹੀਂ ਲਏਗਾ ਉਹਦੇ ਲਾਹੌਰ ਦੇ ਟੂਰਨਾਮੈਂਟਾਂ ਵਾਲੇ, ਲੇਕਿਨ ਨਹੀਂ ਮੁੜਦੇ ਫਿਰ ਲੈ ਲਏ ਦੂਸਰੇ ਟੂਰਨਾਮੈਂਟਾਂ ਵਾਲੇ। ਐਸੇ ਬੰਦੇ ਨੇ ਜਿਹਨਾਂ ਦਾ ਹੁਣ ਨਾਂ ਨਹੀਂ ਛਾਇਆ ਕਰ ਦਿੰਦਾ, 2-2 ਸਾਲ ਸਾਡੇ ਪੈਸੇ ਦਿੰਦੇ ਨੇ ਉਹ ਛੱਡ ਖਤਮ ਕਰ ਕੇ ਦੌੜ ਕੇ ਲੈ ਛੱਡ ਗਏ, ਨਹੀਂ ਦੇ ਰਹੇ ਪੈਸੇ ਮੇਰੇ ਇਕੱਲੇ ਦਿਨ ਸਾਰੇ ਟੂਰਨਾਮੈਂਟ ਵਾਲੇ ਦਿਖਾਦੇ ਉਹਨਾਂ ਨੂੰ, ਅਸੀਂ ਕੀ ਕਰਦੇ 2-4 ਬੰਦੇ ਸਾਨੂੰ ਤੰਗ ਕਰਦੇ, ਅਸੀਂ ਉਹਨਾਂ ਨਾਲ ਅਗਲੀ ਦਫ਼ਾ ਐਂਟਰੀ ਨਹੀਂ ਲੈਂਦੇ, ਉਹ ਤਾਂ ਚਲੇ ਗਏ ਤੋਂ ਸਾਨੂੰ ਨਵੇਂ ਟੱਕਰ ਪੈਂਦੇ ਨੇ ਫਿਰ। ਸ਼ਾਗਿਰਦ ਹੁੰਦੇ ਨੇ ਤੇ ਮਜਬੂਰੀਆਂ ਹੁੰਦੀਆਂ ਨੇ, ਮੈਂ ਤਾਂ ਕੋਈ 2 ਲੱਖ ਰੁਪਏ ਆਪ ਲੈਣਾ, ਤੁਹਾਡਾ ਤਾਂ 50,000 ਦੇਣਾ, ਮੇਰਾ 2 ਲੱਖ ਦੇਣਾ, ਜਿਹਦੇ ਲੰਬੇ ਦੀ ਯਾਰ ਮੈਨੂੰ ਦੱਸਣਾ। ਹਕੀਕਤ ਵੀ ਇਹੀ ਹੁੰਦੀ ਹੈ, ਹਕੀਕਤ ਵੀ ਇਹ ਵੀ ਉਸਤਾਦਾਂ ਆਪਣੇ ਵੀ ਮਾਰ ਕੇ ਗਏ ਨੇ, ਹੁੰਦਾ ਵੀ ਹਾਂਜੀ। ਅੱਛਾ ਭਾਈ ਸਾਹਿਬ, ਆਪਨੇ ਬਤਾਇਆ ਕਿ 25% ਆਪ ਇੰਤਜ਼ਾਮੀਆਂ ਜੋ ਹੈ ਉਹ ਇੰਤਜ਼ਾਮਾਤ ਕੇ ਲਈ ਰੱਖ ਸਕਦੀ ਹੈ, ਕਾਨੂੰਨ ਹੈ। ਅੱਛਾ, ਇਹ ਕਾਨੂੰਨ ਸਾਰਿਆਂ ਦੇ ਸਹਿਮ ਨੇ, ਜਿਹੜਾ 1 ਲੱਖ ਰੁਪਏ ਦਾ ਟੂਰਨਾਮੈਂਟ ਉਹਦੇ ਤੁਸੀਂ 15% 10% ਰੱਖ ਸਕਦੇ ਹੋ, ਲੇਕਿਨ ਅਸੀਂ ਉਸ ਤੋਂ ਵੀ ਘੱਟ ਮਾਰਜਨ ਰੱਖਦੇ ਹਾਂ। ਸਹੀ ਹੈ, ਅਤੇ ਬਾਕੀ ਸਹੀ ਕਈ ਲੋਕ ਨੇ ਇਹਦੇ ਤੋਂ ਤਜਾਵਜ਼ ਕਰ ਦਿੰਦੇ ਨੇ। ਫਿਰ ਦੂਸਰਾ ਸਾਡਾ ਇਹ ਵੀ ਕਾਨੂੰਨ ਹੈ ਕਿ ਅਗਰ ਤੁਸੀਂ ਤਕਸੀਮੇ ਨਾਮ ਆਉਂਦੀ ਨਾ ਕਥਾ, ਅਤੇ ਜਿਹੜੀ ਤੁਸੀਂ ਅਮਾਉਂਟ ਬਚਾਓਗੇ ਉਹ ਵੀ ਇਨਾਮ ਅੱਜ ਦਿਓਗੇ, ਇਹ ਵੀ ਕਾਨੂੰਨ 'ਚ ਲਿਖਿਆ ਹੈ ਸਾਡੇ ਲੋਕ ਸਾਡਾ ਸਾਰਾ ਮੁਸ਼ਤਰਕਾ ਬਣਾਇਆ ਸੀ। ਅਗਰ ਤੁਸੀਂ ਤਕਸੀਮੇ ਨਾਮ ਅੱਜ ਨਹੀਂ ਕਰਨਾ, ਟਰੋਫੀਆਂ ਵਗੈਰਾ ਨਹੀਂ ਦੇਣੀਆਂ, ਤਾਂ ਸਾਰੇ ਬਕਾਇਆ ਪੈਸੇ ਵੀ ਇਨਾਮ ਅੱਜ ਰੱਖੋਗੇ, ਫਿਰ ਪੈਸਾ ਤੁਸੀਂ ਆਪ ਨਹੀਂ ਰੱਖੋਗੇ, ਨਹੀਂ ਰੱਖੋਗੇ। ਅੱਛਾ ਮਾਲਕ ਸਾਹਿਬ, ਜਿਸ ਤਰ੍ਹਾਂ ਜੇਠ ਦੇ ਵਿੱਚ ਮਤਲਬ ਪਿਛਲੇ ਆਪਣਾ ਮੌਸਮ ਬਣੇ ਨੇ ਜੀ ਜੀ, ਔਰ ਐਤਕੀ ਜੇਠ ਦੇ ਵਿੱਚ ਜਿਹੜਾ ਮੌਸਮ ਬਣਿਆ ਇਹਦੇ ਹਵਾਲੇ ਨਾਲ ਤੁਸੀਂ ਜਿਹੜੀ ਇਹ ਵੀ ਭਾਈ ਸਵਾਲ ਤੁਸੀਂ ਬੜਾ ਬਿਹਤਰੀਨ ਜਿਹਾ ਚੁੱਕਤਾ ਹੈ, ਅਸੀਂ ਵੀ ਉਹਨਾਂ 'ਚ ਸ਼ਾਮਿਲ। ਵੇਖੋ ਨਾ, ਪਿਛਲੇ ਸਾਲ ਜਿੰਨੇ ਉੱਠਣਾ ਨੈੱਟ 'ਤੇ ਬਹਿ ਜਾਣਾ, ਜਿਹੜੇ ਕਬੂਤਰਬਾਜ਼ ਨੇ, ਜਿਹੜੇ ਫਾਰ ਸੇਲਰ ਨੇ,
ਇਹ ਜੋੜਾ ਦੇ ਬੱਚਾ 45 ਟੈਂਪਰੇਚਰ ਸ਼ਾਮ ਨੂੰ ਰਹਿ ਜਾਂਦਾ ਜੀ, ਬਹਿੰਦਰ ਘਰ ਹੈ ਹੀ ਨਹੀਂ।